इस स्टेशन के नाल अखीरलियां यादां बजुर्गों दी जुड़ियां सी, इस नूं वी असीं सलाम करदे हां। मैं तो ये महसूस करदा भी असीं मौका बड़ा गवा लिया जदों साढ़े बापू जी ते माता जी जिउंदे सी, जदों सानूं कहिंदे दसदे हुंदे सी सारियां गल्लां राजा जंग दियां, असीं उस टाइम क्यों ना बना लिया प्रोग्राम तां कि इन्नी ਇਹ ਜੀ ਉਹ ਘਰ ਹੈ ਜਿਹੜਾ ਤੁਹਾਡੇ ਮਾਤਾ ਜੀ ਦੇ ਸਹੇਲੀ ਦਾ ਘਰ ਹੈ, ਨਵਾਬਦੀਨ ਦੀ ਘਰ ਹੈ। ਇਹਨੂੰ ਵੀ ਨਮਸਕਾਰ ਕਰਦੇ ਹਾਂ। ਇਹ ਜੀ ਵੀ ਮੇਰੀ ਮਾਤਾ ਜੀ ਨੂੰ ਬੜਾ ਇਹਨਾਂ ਨੇ ਹੌਸਲਾ ਦਿੱਤਾ ਸੀ ਜਦੋਂ ਉਹ ਪਾਕਿਸਤਾਨ ਬਣਿਆ ਅਤੇ ਜਾਣ ਲੱਗੇ ਨਾ। ਤੁਸੀਂ ਵੀ ਜਾ ਰਹੇ ਹੋ ਆਪਣੇ ਫਿਰ ਸਹੁਰਿਆਂ ਦੇ ਪਿੰਡ? बंदे की पत्ती दे नाल जिहड़ी ढोले की पत्ती है ना, हाँ जी, इत्थे अपना घर सी, इत्थे जिथे दो पत्तियां दा जोड़ मिलदा इत्थे। अच्छा, इत्थे घर सी ते उहदे नाल जिहड़ी मगरली हवेली सी ना, हाँ जी, ओह गन्नियां दे महल सी। अच्छा, गन्नियां दे महल। अस्सलाम वालेकुम, सत श्री अकाल, प्रणाम। मैं तुहाडा वीर अब्बास लाशारी ते तुसी जुड़े हो सांझे वेले चैनल दे नाल। सांझे वेले दी टीम इस टाइम रायमंड पहुँच चुकी है ते आज साड़ा जिहड़ा प्रोग्राम है वह कुछ इस तरह है कि संगत आई हुई है, जिस तरह तुहानू पता है कि काफ़ी सारिया संगतां गुरपुरब ते आईया ने ते मैनू भी सरदार जी ने फरीदकोट तो उन्होंने कॉल की, मेरे नाल राबता किया कि मैं मेरा वीज़ा लग गया गुरपुरब ते आ रहा वा ते मैनू तुसी मेरा पिंड वहा दिओ ते मेरा घर वहा दिओ। इन्हां दा जिहड़ा घर है वह राजा जंग च ते असी हुण उत्थे जा रहे हैं, कुछ मैं अपने लिंक्स के जरिए उत्थे इनफॉर्मेशन ते कलैक्ट कर लीए, बाकी ते हुण उत्थे जा के कोशिश करांगे कि एग्जैक्टली जिहड़ा उन्हां दा घर है वह उन्हां नूं दिखाया जाए। तो इस टाइम वो अपना दूसरी गड्डी दे विच ने ते जाके उन्हां दे कोल पुछने आ कि अपने इलाके च अपनी जू च आ के वो की महसूस कर रहे हैं। सत श्री अकाल। और जी सरदार जी ठीक हो? बहुत खुशी महसूस होंदी है, साडे इह बुजुर्गां दी जन्म भूमि है। अपनी बंदे की पत्ती दे नाल जिहड़ी ढोले की पत्ती है ना, हाँ जी, इत्थे अपना घर सी, इत्थे जिथे दो पत्तियां दा जोड़ मिलदा इत्थे। अच्छा, इत्थे घर सी ते उहदे नाल जिहड़ी मगरली हवेली सी ना, हाँ जी, ओह गन्नियां दे महल सी। अच्छा, गन्नियां दे महल सी ते उहनां दे विचों जिहड़ा इक साडा सका ही सी जाके ना वंड तो बाद, हाँ जी, पंजाब दे विच फर्स्ट जिहड़ा आई जी पंजाब बहाल सिंह ओह बनिया सी। अच्छा अच्छा, ओह साडा गवांढ सी। अच्छा अच्छा, ते उत्थे साडा घर सीगा। सही है, ते होर कोई निशानियां, कोई मुसलमानां दे घर कोई वाकफ? साडे घर दे सामने, हाँ जी, एक मुराद बीबी सीगी, मुसलमानां घर सीगा। अच्छा, ते उहनां दे जिहड़ा घर वाला सी उहदा नां सी नवाब। बस यही तो निशानियां याद, निशानियां याद है। ते दो घर दे बार सी, एक मेन बार सी, एक छोटा बार सी, छोटी गली थी। माता जी सत श्री अकाल। ते तुसी भी जा रहे हो अपने फिर सोरियां दे पिंड? पिंड
ਤੇਰੇ ਰੂਪ ਦੇ ਪੈਣ ਲਿਸ਼ਕਾਰੇ ਨੀ ਸੋਹਰਿਆਂ ਦਾ ਪਿੰਡ ਆ ਗਿਆ। ਵਾਹ ਜੀ ਵਾਹ, ਵਾਹ ਜੀ ਵਾਹ। ਆ ਪੰਜਾਬੀਆਂ ਨੂੰ ਕੋਈ ਵੀ ਥਾਂ ਚਾਹੀਦੀ ਹੁੰਦੀ ਹੈ ਇੰਜੋਏ ਕਰਨ ਲਈ। ਬਸ ਬਸ ਬਸ, ਇਸ਼ਾਰਾ ਚਾਹੀਦਾ ਮੁੰਡਿਆ, ਇਸ਼ਾਰਾ ਚਾਹੀਦਾ। ਪੰਜਾਬੀ ਜਵਾਨ ਹੀ ਆਪਣੀ ਜਿਹੜੀ ਹੈ ਬਹੁਤ ਮਿੱਠੀ ਬੋਲੀ ਹੈ। ਕੋਲੋਂ ਪੰਜਾਬ ਮਸ਼ਹੂਰ ਆ ਨਾ ਜੀ। ਬਿਲਕੁਲ ਜੀ ਜੀ। ਤੇ ਤੁਸੀਂ ਚਾਹ ਪੀ ਲਓ ਤੇ ਉਸ ਤੋਂ ਬਾਅਦ ਆਪਾਂ ਫਿਰ ਚੱਲਨੇ ਆ। ਬਸ ਅੱਗੇ ਨਾ 10-15 ਮਿੰਟ ਦੀ ਦੂਰੀ, ਇਸ ਟਾਈਮ ਅਸੀਂ ਰਾਇਵੰਡ ਬਾਈਪਾਸ ਤੇ ਆ। ਅੱਛਾ ਅੱਛਾ, ਤੇ ਰਾਜਾ ਰੰਗ ਕਿੰਨੀ ਦੂਰ ਹੈ ਗਿਆ? ਮੈਕਸਿਮਮ ਇਥੋਂ 15 ਮਿੰਟ। ਹਾਂ ਠੀਕ ਆ ਜੀ, ਹਾਂਜੀ, ਬਹੁਤ ਮਿਹਰਬਾਨੀ। ਮਜ਼ਾ ਆ ਗਿਆ। ਸੋਹਰਿਆਂ ਦੇ ਪਿੰਡ ਦੀ ਚਾਹ, ਇਹਨੂੰ ਕਹਿੰਦੇ ਤੜਕਾ ਲਾਉਣਾ। ਇਹਨੂੰ ਕਹਿੰਦੇ ਤੜਕਾ ਲਾਉਣਾ। ਹਾਂਜੀ, ਚਾਹ ਮਜ਼ੇਦਾਰ ਹੈ ਜੀ, ਮਜ਼ਾ ਆ ਗਿਆ। ਇਹ ਪਿਓਰ ਮਾਝੇ ਦੀ ਚਾਹ ਜੀ। ਅੱਛਾ ਸਰਦਾਰ ਜੀ, ਇਹ ਜੇ ਜਿਹੜਾ ਤੁਹਾਡੀ ਪੱਤੀ ਦੇ ਜੋ ਨੇੜੇ ਲੱਗਦਾ ਨਾ ਗੁਰਦੁਆਰਾ, ਗੁਰਦੁਆਰਾ ਚੁਖੰਡੀ ਸਾਹਿਬ, ਠੀਕ ਹੈ ਜੀ, ਅਤੇ ਇਹਦਾ ਨਾਂ ਸੀ ਪੱਤੀ ਦਰਗਾਹ ਧਰਮ। ਹਾਂਜੀ, ਪੱਤੀ ਦਰਗਾਹ ਧਰਮ, ਬਸ ਇਹੀ ਹੈ, ਠੀਕ ਹੈ ਜੀ, ਇਹੀ ਪੱਤੀ ਹੈ। ਬਾਕੀ ਅੱਲਾ ਖੈਰ ਕਰੇ, ਅੱਗੇ ਲੱਭ ਲੈਂਦੇ, ਘਰ ਵੀ ਲੱਭ ਲਾਂਗੇ। ਜੇ ਪੱਤੀ 'ਚ ਆ ਗਏ ਨਾ ਤਾਂ ਅੱਗੋਂ ਘਰ ਵੀ ਲੱਭ ਜਾਏਗਾ। ਅੱਛਾ ਜੀ, ਇਹ ਬਾਬਾ ਜੀ ਜਿਹੜੇ ਨੇ ਇਹ ਤੁਹਾਨੂੰ ਤੁਹਾਡੇ ਘਰ ਦੇ ਬਾਰੇ ਸਾਰਾ ਕੁਝ ਦੱਸ ਦੇਣਗੇ। ਅੱਛਾ ਜੀ, ਮੈਂ ਪੜ੍ਹ ਕੇ ਦੱਸਦਾ। ਵੱਡਾ ਜਿਹੜਾ ਭਾਗ ਸਿੰਘ ਕੰਨੀ ਹੈ, ਤੁਹਾਡਾ ਮਕਾਨ ਦੀ ਬੇਟੀ ਪੈ, ਉਹਨਾਂ ਤੋਂ ਬਗੈਰ ਗੰਨੀਆਂ ਤੋਂ ਕਿਸੇ ਦਾ ਮਕਾਨ ਨਹੀਂ ਹੈਗਾ। ਭਾਗ ਸਿੰਘ ਕੰਨੀ ਜਦੋਂ ਗਏ ਨੇ, ਮੈਂ ਉਦੋਂ ਉੱਥੇ ਮੱਲੂ ਕੀ ਗਿਆ। ਤੇਲੀਆਂ ਦਾ ਘਰ ਸੀ ਇੱਥੇ, ਤੇਲੀਆਂ ਦਾ, ਤੇਲੀਆਂ ਦਾ ਕਿੱਥੇ? ਜੀ ਸਰਦਾਰ ਜੀ, ਕੀ ਮਹਿਸੂਸ ਕਰ ਰਹੇ ਹੋ? ਅਸੀਂ ਘਰ ਦੇ ਨੇੜੇ ਨੇੜੇ ਪਹੁੰਚ ਗਏ ਆ ਤੇ ਇਹ ਸਕੂਲ ਹੈ, ਬੱਚਿਆਂ ਨੇ ਤੁਹਾਨੂੰ ਜੀ ਆਇਆਂ ਨੂੰ ਆਖਿਆ। ਬਿਲਕੁਲ। ਤੇ ਕੀ ਮਹਿਸੂਸ ਕੀਤਾ ਜੀ? ਅਸੀਂ ਬੜੇ ਖੁਸ਼ ਨਸੀਬ ਆ। ਅੱਛਾ, ਜਿਹੜਾ ਅੱਜ ਗੁਰਦੁਆਰਿਆਂ ਦੀ ਯਾਤਰਾ ਕਰਨ ਤੋਂ ਬਾਅਦ, ਹਾਂਜੀ, ਅਸੀਂ ਇਸ ਆਪਦੇ ਪਿੰਡ, ਆਪਦੇ ਬਜ਼ੁਰਗਾਂ ਦੇ ਪਿੰਡ, ਹਾਂਜੀ, ਰਾਜਾ ਜੰਗ ਪਹੁੰਚੇ ਹਾਂ। ਹਾਂਜੀ, ਅੱਜ ਅਸੀਂ ਆਪਦੇ ਪਿੰਡ ਪਹੁੰਚੇ ਹਾਂ, ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ। ਚਲੋ ਜੀ, ਹੁਣ ਅਸੀਂ ਇਹ ਵੀ ਕੋਸ਼ਿਸ਼ ਕਰਨੇ ਆ ਕਿ ਤੁਹਾਨੂੰ ਜਿਹੜਾ ਤੁਸੀਂ ਨਿਸ਼ਾਨਦੇਹੀ ਕੀਤੀ ਹੈ ਨਾ ਜਿਸ ਤਰ੍ਹਾਂ, ਹਾਂਜੀ, ਕਿ ਤੁਹਾਨੂੰ ਜਿਹੜੀ ਕੰਧ ਲੱਗਦੀ ਸੀ ਉਹ ਇਹ ਵਾਲਾ ਘਰ ਸੀ, ਤੁਹਾਡੇ ਸਾਹਮਣੇ ਜਿਹੜਾ ਸੀ ਉਹ ਅਰਾਈਆਂ ਦਾ ਘਰ ਸੀ, ਸਾਨੂੰ ਇਹ ਵੀ ਕਨਫਰਮ ਹੋ ਗਿਆ ਕਿ ਉਹ ਘਰ ਅਰਾਈਆਂ ਦਾ ਸੀ, ਜਿਹੜਾ ਤੁਸੀਂ ਮੁਰਾਦ ਬੀਬੀ ਨਾਮ ਲੈ ਰਹੇ ਸੀ ਨਾ, ਮੁਰਾਦਾਂ ਬੀਬੀ, ਉਹ ਅਰਾਈਆਂ ਦਾ ਘਰ ਹੈ, ਅਰਾਈਆਂ ਦਾ ਘਰ ਹੈ। ਹਾਂਜੀ, ਨਵਾਬ ਸੀ ਉਹਦੇ ਘਰ ਦਾ, ਹਾਂਜੀ, ਨਵਾਬਦੀਨ, ਉਹਨਾਂ ਦੇ ਘਰ ਵਾਲਿਆਂ ਦਾ ਨਾਮ, ਉਹ ਨਿਸ਼ਾਨੀਆਂ ਪੂਰੀਆਂ ਹੋ ਗਈਆਂ ਨੇ, ਉਹਨਾਂ ਦਾ ਨਾਲ ਘਰ ਹੈ, ਆਪਾਂ ਉੱਥੇ ਵੀ ਚੱਲਨੇ ਆ, ਠੀਕ ਹੈ ਜੀ, ਮਗਰ ਗੰਨੀਆਂ ਦੇ ਮਹਿਲ ਹੋ ਗਏ, ਹਾਂਜੀ, ਉਹ ਵੀ ਠੀਕ ਹੋ ਗਿਆ। ਬੜੀ ਤੁਹਾਡੀ ਮਿਹਨਤ ਹੈ ਜਿਹੜਾ ਤੁਸੀਂ ਇਹ ਲੱਭ ਕੇ ਸਾਡੇ ਆਉਂਦਿਆਂ ਨੂੰ, ਮਤਲਬ ਆਉਣ ਤੋਂ ਪਹਿਲਾਂ ਤੁਸੀਂ ਇਹ ਤਿਆਰ ਰੱਖਿਆ, ਸਾਨੂੰ ਮਿਹਨਤ ਕਰਨ ਦੀ ਲੋੜ ਨਹੀਂ ਪਈ। ਨਹੀਂ ਕੋਈ ਮਸਲਾ ਨਹੀਂ, ਅਸੀਂ ਬੜੇ ਤੁਹਾਡੇ ਸਤਿਕਾਰ ਕਰਦੇ ਹਾਂ, ਬੜੇ ਖੁਸ਼ ਹਾਂ ਤੁਹਾਡੇ 'ਤੇ, ਜਿਹੜਾ ਸਾਨੂੰ ਤੁਸੀਂ ਆਪਦਾ ਘਰ ਵਿਖਾਤਾ, ਮਿਹਨਤ ਨਹੀਂ ਕਰਨੀ ਪਈ। ਚਲੋ ਹੁਣ ਚੱਲਨੇ ਆਪਾਂ ਉੱਧਰ, ਬੱਚਿਆਂ ਨੂੰ ਕੋਈ ਪੈਗਾਮ ਦੇਣਾ, ਕੋਈ ਗੱਲਬਾਤ ਕਰਨੀ ਹੈ ਤਾਂ ਕੋਈ ਦੱਸੋ।
ਬੱਚੋ ਮੈਂ ਤੁਹਾਨੂੰ ਬੱਚੋ ਦੱਸਣਾ ਚਾਹੁੰਦਾ ਹਾਂ ਵੀ ਜਦੋਂ ਅਸੀਂ ਬਜ਼ੁਰਗ ਦੱਸਦੇ ਹੁੰਦੇ ਸੀ ਵੀ ਜਦੋਂ ਪਾਕਿਸਤਾਨ ਬਣ ਗਿਆ ਨਾ ਉਸ ਤੋਂ ਬਾਅਦ ਜਿਵੇਂ ਅਸੀਂ ਉੱਥੋਂ ਨਿਕਲੇ ਹਾਂ ਬਜ਼ੁਰਗ ਖੇਤ ਗਏ ਸੀ ਆਪਦਾ ਕੰਮ ਕਾਰ ਕਰਨ ਖੇਤ ਸਾਡਾ ਪਤਾ ਕਿੱਥੇ ਸੀਗਾ ਖੇਤ ਸਾਡਾ ਇੱਥੋਂ ਲਾਈਨ ਦੀ ਲੈਣੇ ਲੈਣ ਜਾ ਕੇ ਨਾ ਅਤੇ ਅੱਗੇ ਨਹਿਰ ਆਉਂਦੀ ਸੀ ਨਹਿਰ ਦੀ ਪਲੜੀ ਪਲੜੀ ਜਾ ਕੇ ਅੱਗੇ ਠੋਕਰ ਆਉਂਦੀ ਸੀ ਠੋਕਰ ਤੋਂ ਥੱਲੇ ਲੈ ਕੇ ਸਾਡੀ ਜ਼ਮੀਨ ਸੀਗੀ ਉਸ ਤਰ੍ਹਾਂ ਤਾਂ ਮੇਰਾ ਵੱਡਾ ਭਾਈ ਵੀ ਦੱਸਦਾ ਵੀ ਜਦੋਂ ਅਸੀਂ ਜਾਣਾ ਉੱਥੇ ਮਾਲ ਲੈ ਕੇ ਮੈਂ ਛੋਟਾ ਹੀ ਹੁੰਦਾ ਸੀ ਅਤੇ ਮੈਂ ਜਦੋਂ ਡੰਗਰ ਲੈ ਕੇ ਜਾਣਾ ਅਤੇ ਕਈ ਵਾਰ ਮੱਝਾਂ ਨੇ ਨਹਿਰ 'ਚ ਵੜ ਜਾਣਾ ਮੱਝਾਂ ਨੇ ਨਹਿਰ 'ਚ ਵੜ ਜਾਣਾ ਅਤੇ ਦੂਜੇ ਪਾਸੇ ਨਿਕਲ ਜਾਣਾ ਅਤੇ ਮੈਂ ਰੋਂਦੇ ਰੋਂਦੇ ਨੇ ਉੱਥੇ ਆ ਜਾਣਾ ਬਜ਼ੁਰਗਾਂ ਕੋਲ ਅਤੇ ਉਹਨੂੰ ਆ ਕੇ ਦੱਸਣਾ ਬਾਪੂ ਮੱਝਾਂ ਤਾਂ ਨਹਿਰ ਲੰਘ ਗਈਆਂ ਫਿਰ ਬਾਪੂ ਨੇ ਆਉਣਾ ਉਹਨੇ ਕਹਿਣਾ ਕੋਈ ਨਹੀਂ ਤੂੰ ਰੋਣਾ ਮੈਂ ਕੱਢ ਲਿਆਉਣਾ ਫਿਰ ਬਾਪੂ ਨੇ ਆਉਣਾ ਜਾ ਕੇ ਨਹਿਰ ਪਾਰ ਕਰਨੀ ਪਾਰ ਕਰਕੇ ਤਾਂ ਉੱਧਰੋਂ ਮੱਝਾਂ ਹਿੱਕ ਕੇ ਲਿਆਉਣੀਆਂ ਅਤੇ ਫਿਰ ਉਹਨੇ ਚੁੱਪ ਕਰਨਾ ਨਹੀਂ ਉਹਨਾਂ ਚਿਰ ਉਹ ਰੋਈ ਜਾਂਦਾ ਹੁੰਦਾ ਸੀ ਦੱਸਦਾ ਸੀਗਾ ਵੀ ਮੈਂ ਜਿੰਨਾ ਚਿਰ ਮੱਝਾਂ ਨਹੀਂ ਨਿਕਲਦੀਆਂ ਰੋਈ ਜਾਂਦਾ ਕਿ ਅੱਜ ਮੌਕਾ ਮਿਲਿਆ ਵੀ ਦੁਬਾਰਾ ਇਸ ਘਰ ਦੇ ਦਰਸ਼ਨ ਕਰਦਾ ਮੈਂ ਆਪਣੇ ਆਪ ਨੂੰ ਬੜਾ ਭਗਾਣਾ ਸਮਝਦਾ ਅਤੇ ਸਾਡੇ ਇਹਨਾਂ ਦੇ ਸਾਰਿਆਂ ਦਾ ਸੰਯੋਗ ਜਿਹੜਾ ਇਹਨਾਂ ਦੇ ਸੰਯੋਗ ਦੇ ਸਦਕਾ ਤਾਂ ਸਾਰਾ ਅਸੀਂ ਅੱਜ ਮੈਂ ਆਪਣੇ ਘਰ ਦੇ ਦਰਸ਼ਨ ਕੀਤੇ ਆ ਅਤੇ ਤੁਹਾਡੇ ਦਰਸ਼ਨ ਕੀਤੇ ਆ ਸਾਂਝਾ ਚੈਨਲ ਦਾ ਵੀ ਧੰਨਵਾਦੀ ਹਾਂ ਮੈਂ ਜਿਨ੍ਹਾਂ ਨੇ ਸਾਡੇ ਆਉਣ ਤੋਂ ਪਹਿਲਾਂ ਇਹ ਸਾਡਾ ਘਰ ਦੀ ਜਿਹੜੀ ਲੋਕੇਸ਼ਨ ਲੱਭ ਕੇ ਰੱਖੀ ਆ ਅਤੇ ਮੈਂ ਤੁਹਾਨੂੰ ਬੱਚਿਓ ਬਹੁਤ ਪਿਆਰ ਕਰਦਾ ਤੁਸੀਂ ਮੈਨੂੰ ਇੰਨਾ ਖੁਸ਼ੀ ਮਹਿਸੂਸ ਕਰਦੇ ਹੋ ਮੈਂ ਇੱਕ ਤੁਹਾਡੇ ਚਾਹੁੰਦਾ ਵੀ ਮੈਂ ਤੁਹਾਡੇ ਵਿਚਾਲੇ ਖੜ ਕੇ ਆਪਦਾ ਸਨੈਪ ਲੈ ਲਾ ਤੁਹਾਡੀ ਯਾਦ ਲੈ ਜਾ ਮੈਂ ਤੁਹਾਡੇ ਬੱਚਿਆਂ ਦਾ ਪਿਆਰ ਲੈ ਜਾ ਮੈਂ ਇੱਕ ਇਜਾਜ਼ਤ ਲੈ ਲਾ ਬੱਚੋ ਮੈਂ ਇੱਥੇ ਖੜੂੰਗਾ ਵਿਚਾਲੇ ਜੇ ਤੇ ਤੁਸੀਂ ਇੱਥੇ ਮੈਂ ਇਹ ਚਾਹੁੰਦਾ ਵੀ ਮੇਰੇ ਬੁਕਲ ਦੇ ਵਿੱਚ ਸਾਰੇ ਬੱਚੇ ਆ ਜਾਣ ਅਤੇ ਸਾਰਿਆਂ ਨੂੰ ਮੈਂ ਪਿਆਰ ਮੇਰੇ ਵੈਸੇ ਆ ਗਏ ਬੁਕਲ 'ਚ ਬੈਠੇ ਆ ਗਏ ਤੁਸੀਂ ਬੈਠੇ ਬੈਠੇ ਆ ਗਏ ਹੋ ਬੈਠੇ ਰਹੋ ਜੀ ਉਹ ਘਰ ਜਿਹੜਾ ਤੁਹਾਡੇ ਮਾਤਾ ਜੀ ਦੇ ਸੇਲੀ ਦਾ ਘਰ ਨਵਾਬ ਦੀਨ ਦੀ ਇਹਨੂੰ ਵੀ ਨਮਸਕਾਰ ਕਰਦੇ ਆ ਇਹ ਵੀ ਮੇਰੀ ਮਾਤਾ ਜੀ ਨੂੰ ਬੜਾ ਇਹਨਾਂ ਨੇ ਹੌਸਲਾ ਦਿੱਤਾ ਸੀ ਜਦੋਂ ਪਾਕਿਸਤਾਨ ਬਣਿਆ ਤੇ ਜਾਣ ਲੱਗੇ ਨਾ ਹਾਂਜੀ ਜਦੋਂ ਮਾਤਾ ਜੀ ਸਾਨੂੰ ਦੱਸਦੇ ਹੁੰਦੇ ਸੀ ਜਦੋਂ ਮੈਂ ਪਾਕਿਸਤਾਨ ਬਣਿਆ ਤੇ ਅਸੀਂ ਤੁਰਨ ਲੱਗੇ ਸੀ ਘਰੋਂ ਤੇ ਉਦੋਂ ਮੈਨੂੰ ਤਾਂ ਇਹਦਾ ਨਾਮ ਮਰਾਦੋ ਹੀ ਦੱਸਦੇ ਸੀ ਮਰਾਦੋ ਮੇਰੀ ਸਹੇਲੀ ਸੀ ਕਿਉਂਕਿ ਸਾਡੇ ਨਾਨਕੇ ਗੋਲੇ ਵਾਲੇ ਪਿੰਡ ਸੀ ਉਹਦਾ ਇਰਾਦਾ ਸੀਗਾ ਵੀ ਇਹਨਾਂ ਨੂੰ ਮੈਂ ਚੜ੍ਹਾ ਦਿਆਂ ਗੱਡੀ ਬੱਚਿਆਂ ਨੂੰ ਤੇ ਮਾਤਾ ਜੀ ਨੂੰ ਚੜ੍ਹਾ ਦਿੰਦਾ ਤੇ ਮੈਂ ਮੁੜ ਕੇ ਘਰੇ ਆ ਜਾਊਂਗਾ ਮਾਲ ਡੰਗਰ ਖੜਾ ਹੋਵੇ ਤੇ ਮੈਂ ਮੁੜ ਕੇ ਘਰ ਆ ਜਾਊਂਗਾ ਔਰ ਜਦੋਂ ਉੱਥੇ ਸਟੇਸ਼ਨ 'ਤੇ ਗਏ ਸਟੇਸ਼ਨ ਮਾਸਟਰ ਕਹਿੰਦਾ ਨਾ ਵੀ ਤੂੰ ਇਹੀ ਗੱਡੀ ਆਉਣੀ ਹੈ ਝੰਡਾ ਤੂੰ ਨਾਲ ਹੀ ਬੈਠ ਜਾ ਫਿਰ ਉਹ ਨਾਲ ਹੀ ਉੱਠ ਗਏ ਅਤੇ ਜਦੋਂ ਤੁਰਨ ਲੱਗੇ ਉਦੋਂ ਇਸ ਬੀਬੀ ਨੇ ਮੁਰਾਦੋ ਬੀਬੀ ਨੇ ਅੱਜ ਇਸ ਘਰ ਵਾਲੀ ਬੀਬੀ ਨੇ ਮੇਰੀ ਮਾਤਾ ਜੀ ਨੂੰ ਤੁਰਨ ਲੱਗਿਆਂ ਬਹੁਤ ਵੱਡਾ ਹੌਸਲਾ ਦਿੱਤਾ ਕਹਿੰਦੀ ਬਲਵੰਤ ਕੁਰੇ ਰੋ ਨਾ ਤੂੰ ਆਪਦਾ ਮੁੱਠਾ ਮਾਲ ਹੈ ਜਿਹੜਾ ਉਹ ਲੈ ਲਾ ਹੁਣ ਇਹੋ ਜਿਹਾ ਵਕਤ ਆ ਗਿਆ ਵੀ ਤੁਹਾਨੂੰ ਜਾਣਾ ਪੈਣਾ ਅਤੇ ਮੇਰੀ ਮਾਤਾ ਜੀ ਨੂੰ ਰੋਂਦਿਆਂ ਕਰਲਾਉਂਦਿਆਂ ਨੂੰ ਉਹਨੇ ਜਿੰਨਾ ਸਮਾਨ ਸੀ ਜਿੰਨਾ ਕੁ ਚੱਕ ਸਕਦੇ ਸੀ ਉਹਨਾਂ ਕੁ ਉਹਨਾਂ ਨੂੰ ਉਹਨਾਂ ਨੂੰ ਚੱਕਣ ਦੇ ਵਾਸਤੇ ਮਤਲਬ ਹੌਸਲਾ ਦਿੱਤਾ ਅਤੇ ਨਾਲ ਹੀ ਮੇਰੀ ਮਾਤਾ ਜੀ ਨੇ ਜਿਹੜਾ ਕੋਈ ਸਮਾਨ ਸੀ ਉਦੋਂ ਤਾਂ ਚਾਂਦੀ ਦੇ ਗਲਾਸ ਸੀ ਇੱਕ ਦੋ ਅਤੇ ਚਾਂਦੀ ਦੇ ਗਲਾਸ ਮੇਰੀ ਸਿਸਟਰ ਸੀ ਛੋਟੀ ਵੱਡੀ ਸਿਸਟਰ ਜਿਹੜੀ ਆ ਉਦੋਂ 9-10 ਸਾਲ ਦੀ ਸੀਗੀ ਉਹ ਮਾਤਾ ਜੀ ਨੇ ਉਹਨੂੰ ਫੜਾਤਾ ਵੀ ਆਹ ਲਾ ਕਿਤੇ ਰਾਹ 'ਚ ਪਾਣੀ ਪੀ ਲਾਂਗੇ ਪਰ ਉਹਨੇ ਕੀ ਕੀਤਾ ਵਿਚਾਰੀ ਉਹ ਵੀ ਇਸ ਤਰ੍ਹਾਂ ਸੀ ਘਬਰਾਈ ਹੋਈ ਉਹਨੇ ਉੱਥੇ ਕੰਧੋਲੀ ਦੇ ਉੱਤੇ ਗਲਾਸ ਰੱਖਤਾ ਗਲਾਸ ਰੱਖ ਕੇ ਉੱਥੇ ਹੀ ਰਹਿ ਗਿਆ ਮਾਤਾ ਦੱਸਦੀ ਹੁੰਦੀ ਸੀ ਵੀ ਉਹ ਗਲਾਸ ਵੀ ਉੱਥੇ ਰਹਿ ਗਿਆ ਅਤੇ ਸਾਨੂੰ ਕੋਈ ਪਤਾ ਨਹੀਂ ਲੱਗਿਆ ਸਾਨੂੰ ਦੱਸਦਾ ਇਸ ਤਰ੍ਹਾਂ ਹੀ ਸਾਰਾ ਕੁਝ ਭਰਿਆ ਘਰ ਛੱਡ ਕੇ ਅਤੇ ਮਰਾਦ ਬੀਬੀ ਨੂੰ ਚਾਬੀਆਂ ਫੜਾ ਕੇ ਅਤੇ ਅਸੀਂ ਆਪਦਾ ਜਾ ਵੜੇ ਸੀ ਇਹ ਬਹੁਤ ਪੱਕੀ ਸਹੇਲੀ ਸੀ ਇਸ ਘਰ ਦੀ ਜਿਹੜੀ ਮਰਾਦ ਬੀਬੀ ਸੀ ਇਹਦੇ ਘਰ ਵਾਲੇ ਦਾ ਨਾਂ ਨਵਾਬ ਸੀ ਹੁਣ ਉਹ ਵਿਚਾਰੇ ਉਹ ਜਾਂਦੇ ਰਹੇ ਆ ਉਹਨਾਂ ਦੇ
ਨਵਾਬ ਬੀਬੀ ਫੋਤ ਹੋ ਗਿਆ ਬੜਾ ਵੱਡਾ ਹੌਸਲਾ ਦਿੱਤਾ। ਅੱਜ ਉਹਨਾਂ ਦੇ ਘਰੇ ਖੜੇ ਆ, ਆਹ ਉਹਨਾਂ ਦਾ ਪੋਤਰਾ, ਉਹ ਤਾਂ ਪੜਪੋਤਰਾ ਪੋਤਾ, ਉਹਦਾ ਤੇ ਮੈਂ ਇੱਥੋਂ ਦੀ ਜਿਹੜੀ ਆ ਟੀਮ ਹੈ ਸਾਂਝਾ ਟੀਮ ਦਾ ਵੀ ਬਹੁਤ ਧੰਨਵਾਦ ਕਰਦਾ, ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਹੀ ਇਹਨਾਂ ਨੇ ਕੁਛ ਮਿਹਨਤ ਕਰਕੇ ਸਾਡੇ ਘਰ ਦੀ ਲੋਕੇਸ਼ਨ ਦਾ ਪਤਾ ਕਰ ਲਿਆ ਸੀ। ਅੱਛਾ, ਨੂੰਹਾਂ। ਅੱਛਾ, ਮੈਂ ਤੁਹਾਨੂੰ ਦੱਸਦਾ ਵੀ ਜਿਹੜੀ ਮਰਾਦੋ ਸੀ, ਮਰਾਦੋ ਦਾ ਸੁਭਾਅ ਬੇਬੇ ਦਾ ਹੱਥੀ ਹੁੰਦੀ ਸੀ, ਬਹੁਤ ਚੰਗਾ ਸੀ, ਸਾਨੂੰ ਮਿਲਦੀ ਗਿਲਦੀ ਰਹਿੰਦੀ ਸੀਗੀ, ਘਰੇ ਆਉਂਦੀ ਸੀਗੀ। ਤੁਹਾਡੇ ਨਾਲ ਕਿਵੇਂ, ਤੁਸੀਂ ਨੂੰਹ ਸੀ ਉਹਨਾਂ ਦੇ, ਤੁਹਾਡੇ ਨਾਲ ਕਿਵੇਂ ਰਹਿੰਦੀ ਸੀ ਮਰਾਦੋ? ਸਾਡੇ ਤੋਂ ਅੱਛਾ ਪਹਿਲਾਂ ਚਲੀ ਗਈ। ਮਾਤਾ ਜੀ, ਆਪਣੇ ਸਹੁਰਿਆਂ ਦੇ ਪਿੰਡ ਆ ਕੇ ਕੀ ਲੱਗ ਰਿਹਾ? ਬਹੁਤ ਵਧੀਆ ਲੱਗ ਰਿਹਾ। ਅਸੀਂ ਕਹਿੰਦੇ ਜੀ ਸਾਡੇ ਅੱਜ ਬਾਪੂ ਜੀ ਮਾਤਾ ਜੀ ਹੁੰਦੇ ਤਾਂ ਉਹਨਾਂ ਬੜਾ ਖੁਸ਼ ਹੋਣਾ ਸੀ ਵੀ ਅੱਜ ਸਾਡੇ ਨੌਂ ਪੁੱਤ ਸਾਡੇ। ਅੱਛਾ, ਉਹ ਆਪਣੀ ਜ਼ਿੰਦਗੀ 'ਚ ਪਰਤ ਕੇ ਇੱਥੇ ਨਹੀਂ ਆ ਸਕੇ? ਨਾ ਜੀ, ਫਿਰ ਨਹੀਂ ਆਏ। ਉਹ ਨਹੀਂ ਵੇਖਣ ਆ ਸਕੇ? ਨਹੀਂ, ਯਾਦ ਬਹੁਤ ਕਰਦੇ ਰਹੇ, ਦਿਨ ਰਾਤ ਹੀ ਗੱਲਾਂ ਕਰਦੇ ਸੀ ਇੱਥੋਂ ਦੀ, ਪਰ ਆ ਨਹੀਂ ਸਕੇ। ਕੀ ਗੱਲਾਂ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਜੀ ਮਾਤਾ ਜੀ, ਕੀ ਹਾਲ ਜੇ? ਬਿਲਕੁਲ ਠੀਕ ਹੈ। ਅੱਛਾ ਮਾਤਾ ਜੀ, ਤੁਹਾਨੂੰ ਕਿੰਨੇ ਦਿਨ ਹੋ ਗਏ ਨੇ ਇੱਥੇ ਆਏ ਹੋਏ ਪਾਕਿਸਤਾਨ 'ਚ? ਸਾਨੂੰ ਆਇਆ 10 ਦਿਨ ਹੋ ਗਏ ਨੇ। ਅੱਛਾ, ਅਤੇ ਸਾਡਾ ਟੂਰ ਖਤਮ ਹੋ ਗਿਆ ਅੱਜ ਸਵੇਰੇ, ਸਭ ਚਲੇ ਗਏ ਨੇ, ਥੋੜ੍ਹੇ ਜਿਹੇ ਰਹਿ ਗਏ ਨੇ ਜਿਨ੍ਹਾਂ ਨੇ ਪਿੰਡ ਵਗੈਰਾ ਦੇਖਣ ਜਾਣਾ ਸੀ। ਅੱਛਾ, ਅਸੀਂ ਸਰਦਾਰ ਗੁਰਜਿੰਦਰ ਸਿੰਘ ਹੋਣਾ ਦੇ ਨਾਲ ਆਏ ਹਾਂ ਪਿੰਡ ਦੇਖਣ ਵਾਸਤੇ। ਅੱਛਾ ਅੱਛਾ, ਠੀਕ ਹੈ। ਅਤੇ ਆਪਣਾ ਕੀ ਨਾਮ ਹੈ? ਮੇਰਾ ਨਾਮ ਮਨਿੰਦਰ ਕੌਰ। ਅਤੇ ਕਿਹੜੀ ਜਗ੍ਹਾ ਤੋਂ ਆਏ ਜੇ? ਵੈਸੇ ਤਾਂ ਸਾਡਾ ਪਿੱਛਾ ਜਿਹੜਾ ਅੰਮ੍ਰਿਤਸਰ ਤੋਂ ਹੈਗਾ। ਅੱਛਾ, ਤੇ ਹੁਣ ਅਸੀਂ ਸਾਰੇ ਉੱਥੋਂ ਕੈਨੇਡਾ ਤੋਂ ਆਏ। ਕੈਨੇਡਾ ਤੋਂ ਆਏ। ਪਾਕਿਸਤਾਨ ਵਿੱਚ ਆ ਕੇ ਜੋ ਤੁਸੀਂ ਸੋਚਿਆ ਜਾਂ ਸੁਣਿਆ ਸੀ, ਇੱਥੇ ਆ ਕੇ ਤੁਹਾਨੂੰ ਕੀ ਲੱਗਾ, ਕੀ ਮਹਿਸੂਸ ਹੋਇਆ ਜੀ? ਇੱਥੇ ਸਾਨੂੰ ਆ ਕੇ ਇੱਦਾਂ ਮਹਿਸੂਸ ਹੀ ਨਹੀਂ ਹੁੰਦਾ ਕਿ ਵੀ ਅਸੀਂ ਪਾਕਿਸਤਾਨ 'ਚ ਆ ਕੇ ਇੰਡੀਆ 'ਚ, ਇੱਕੋ ਜਿਹਾ ਹੀ ਲੱਗਦਾ, ਆਪਣਾ ਘਰ ਹੀ ਲੱਗਦਾ, ਕੋਈ ਫਰਕ ਨਹੀਂ। ਸਾਡਾ ਕਲਚਰ ਇੱਕ, ਲੋਕ ਕੈਸੇ, ਲੋਕ ਬੜੇ ਪਿਆਰ ਵਾਲੇ ਆ। ਉਹ ਤਾਂ ਜਦੋਂ ਅਸੀਂ ਇੱਥੇ ਹੁਣ ਆਏ ਹਾਂ, ਆਸੇ ਪਾਸੇ ਇੱਥੇ ਨੇ ਸਾਰੇ ਇਕੱਠੇ ਹੋ ਗਏ ਕਿ ਅਸੀਂ ਵੀ ਘਰ ਦੇਖਣ ਆਏ ਅਤੇ ਅਸੀਂ ਉਹਨਾਂ ਨੂੰ ਦੇਖੀਏ। ਸੋ ਇਹੀ ਇੱਕ ਆਪਣੱਤ ਜਿਹੀ ਲੱਗਦੀ ਹੈ ਅਤੇ ਦਿਲ ਨੂੰ ਛੂਹਦੀ ਹੈ ਕਿ ਅਸੀਂ ਤਾਂ ਇੱਕ ਦੂਜੇ ਨੂੰ ਉਸੇ ਤਰ੍ਹਾਂ ਪਿਆਰ ਕਰਦੇ ਹਾਂ, ਇਨਸਾਨ ਤਾਂ ਸਭ ਇੱਕੋ ਜਿਹੇ। ਸਹੀ ਹੈ ਜੀ। ਮਾਤਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਆਪਣਾ ਨਾਮ ਦੱਸਿਆ ਜੀ? ਕੁਲਦੀਪ ਵਿਰਕ। ਕੁਲਦੀਪ ਵਿਰਕ, ਤੁਸੀਂ ਮੈਨੂੰ ਗੱਡੀ 'ਚ ਦੱਸਿਆ, ਤੁਸੀਂ ਤਾਂ ਮੇਰੇ ਬਿਲਕੁਲ ਗੁਆਂਢ ਹੋ। ਆਹੋ, ਤਦੇ ਤਾਂ ਮੈਂ ਤੁਹਾਨੂੰ ਪੁੱਛਿਆ ਵੀ ਤੁਸੀਂ ਗੁਆਂਢੀ ਹੋ ਸਾਡੇ, ਕਿੱਦਾਂ ਦਾ ਹੈ ਸਾਡਾ ਸ਼ਿਕਾਰ ਉੱਥੇ ਪੁਰਾਣਾ? ਮੈਂ ਗੁਰਮੁਲਿਓਂ ਦੱਸਿਆ ਕਿ ਹਫ਼ਤੇ 'ਚ 2 ਵਾਰੀ ਲੰਘਣਾ ਵਾ। ਅੱਛਾ ਜੀ, ਠੀਕ ਹੈ ਜੀ। ਅਤੇ ਰੱਬ ਖੈਰ ਰੱਖੇ, ਛੇਤੀ ਤੁਹਾਨੂੰ ਤੁਹਾਡਾ ਗੁਰਮੁਲਾ ਵਹਾਵਾਂਗਾ, ਤੁਹਾਡਾ ਘਰ ਵੀ ਵਹਾਵਾਂਗਾ। ਅਸੀਂ ਹੁਣ ਜ਼ਰੂਰ ਜਦੋਂ ਆਏ ਨਾ, ਹਾਂਜੀ, ਵੇਖ ਕੇ ਜਾਵਾਂਗੇ ਉੱਥੇ। ਠੀਕ ਹੈ ਜੀ। ਇਹਨਾਂ ਪਤਾ ਮਾਰਚ ਅਪ੍ਰੈਲ 'ਚ ਆ ਜੀ, ਹੈ ਨਾ? ਹਾਂਜੀ, ਵਿਸਾਖੀ 'ਤੇ ਆ ਸਕਦੇ ਤੁਸੀਂ? ਹਾਂਜੀ, ਉਹਦੇ ਆ ਸਕਦੇ ਹਾਂ। ਮੇਰੇ ਫਾਦਰ ਇਨ ਲਾ ਜਿਹੜੇ ਸੀ, ਹਾਂਜੀ, ਉਹ ਇੱਥੇ ਖਾਲਸਾ ਕਾਲਜ ਲਾਹੌਰ ਵਿੱਚ ਉਹਦੇ ਉਹਦੇ ਫੁੱਟਬਾਲ ਦੇ ਪਲੇਅਰ ਸੀ। ਅੱਛਾ ਅੱਛਾ। ਹਾਂਜੀ, ਉਹਨਾਂ ਦੀਆਂ ਪਿਕਚਰ ਵਗੈਰਾ ਖਿੱਚੀਆਂ ਹੋਈਆਂ ਨੇ, ਉਹ ਅਸੀਂ ਹੁਣ ਉੱਥੇ ਕੈਨੇਡਾ ਲਿਆ ਕੇ ਅਤੇ ਉਹ ਕਰਾਈਆਂ ਨੇ ਵੱਡੀਆਂ। ਹਾਂਜੀ, ਕੀ ਨਾਮ ਸੀ ਉਹਨਾਂ ਦਾ? ਕਪੂਰ ਸਿੰਘ। ਕਪੂਰ ਸਿੰਘ ਵਿਰਕ। ਹਾਂਜੀ ਵਿਰਕ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਆਪਣਾ ਨਾਮ ਦੱਸਿਆ ਜੀ? ਰਿਸ਼ਪਾਲ ਕੌਰ। ਅਤੇ ਕਿਹੋ ਲੱਗ ਰਿਹਾ ਤੁਹਾਨੂੰ? ਬਹੁਤ ਵਧੀਆ ਲੱਗੇ। ਅਤੇ ਆਪਣਾ ਡਿਸਟ੍ਰਿਕਟ ਕਿਹੜਾ? ਲੁਧਿਆਣਾ। ਅੱਛਾ, ਡਿਸਟ੍ਰਿਕਟ ਲੁਧਿਆਣਾ। ਹਾਂਜੀ, ਕਿਉਂਕਿ ਸਾਡੇ ਗੁਆਂਢ ਵੀ ਉੱਥੇ ਕੈਨੇਡਾ ਦੇ ਵਿੱਚ ਪਾਕਿਸਤਾਨ ਰਹਿੰਦੇ, ਉਹ ਹਲਵਾਰੇ ਤੋਂ, ਵੈਸੇ ਉਹ ਪਾਕਿਸਤਾਨ ਰਹਿੰਦੇ ਸੀਗੇ। ਅੱਛਾ ਅੱਛਾ, ਉਹਨਾਂ ਦਾ ਹਲਵਾਰੇ ਦਾ ਸੀਗਾ। ਅੱਛਾ, ਹਾਂਜੀ। ਤੁਹਾਨੂੰ ਪਾਕਿਸਤਾਨ ਆ ਕੇ ਕਿਹੋ ਲੱਗ ਰਿਹਾ? ਬਹੁਤ ਵਧੀਆ ਲੱਗਿਆ, 10 ਦਿਨ ਹੋ ਗਏ ਸਾਨੂੰ ਆਇਆ ਨੂੰ, ਸਾਡਾ ਹੁਣ ਜਾਣ ਨੂੰ ਦਿਲ ਨਹੀਂ ਕਰਦਾ। ਅੱਛਾ, ਸਾਨੂੰ ਤਾਂ ਇੰਨਾ ਫੀਲ ਅੰਦਰੋਂ, ਅਸੀਂ ਇੰਨੇ ਇਮੋਸ਼ਨਲ ਹੋ ਜਾਂਦੇ ਜੋ ਜਾਣ ਦੀ ਗੱਲ ਕਰਦੇ ਹਾਂ। ਬਹੁਤ ਵਧੀਆ ਲੱਗਿਆ। ਦਰਸ਼ਨ ਸਾਰੇ ਹੋ ਗਏ ਨੇ,
ਸ਼ੋਪਿੰਗ ਕੀ ਕੀਤੀ ਜੀ? ਜੁੱਤੀਆਂ ਲਈਆਂ, ਕੁੜਤੀਆਂ ਲਈਆਂ, ਅੱਛਾ ਦੁਪੱਟੇ ਲਏ, ਦੁਪੱਟੇ ਲਏ, ਅੱਛਾ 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 ਥੈਂਕ ਯੂ ਸੋ ਮਚ। ਚਲੋ ਬਿਹਤਰ ਹੈ ਜੀ, ਬੜੀ ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ ਜੀ। ਸਭ ਤੋਂ ਸੋਹਣਾ ਜੱਗ ਤੋਂ ਵੱਖਰਾ ਚੇਤ ਬਹਾਰਾਂ ਵਾਂਗੂ ਮੇਰੇ ਲਈ ਤੇ ਪਿੰਡ ਸੀ ਮੇਰਾ ਗੂੜੇ ਯਾਰਾਂ ਵਾਂਗੂ। ਵੱਟ ਤੇ ਟੁਰਿਆਂ ਇੰਜ ਲੱਗਦਾ ਸੀ ਜਿਉਂ ਜਨਤਾ ਵਿੱਚ ਆ ਗਏ, ਖਿੜ ਖਿੜ ਹੱਸਦੇ ਫੁੱਲ ਸਰੋਂ ਦੇ ਜਦ ਮਟਿਆਰਾਂ ਵਾਂਗੂ। ਕੀ ਤਲਵਾਰੀ ਨੱਕ ਤੇ ਕਸਮੇ ਪਿੰਡ ਦੀ ਇੱਕ ਇੱਕ ਰੁੱਤ ਦੀ, ਸੇਬਾਂ ਵਰਗੀ ਠੋਡੀ ਸੀ ਤੇ ਦੰਦ ਅਨਾਰਾਂ ਵਾਂਗੂ। ਲਹਿੰਦੇ ਵੱਲੋਂ ਚੜ੍ਹਦੇ ਟੁਰ ਗਏ, ਚੜ੍ਹਦੇ ਵੱਲੋਂ ਲਹਿੰਦੇ, ਇੱਕ ਥਾਂ ਚੋਗਾ ਚੁਗਦੇ ਸਨ ਜੋ ਰਲ ਕੇ ਡਾਰਾਂ ਵਾਂਗੂ। ਸੋਚ ਰਿਹਾ ਵਾਂ ਇੱਕ ਦੂਜੇ ਦੇ ਕਿਸਰਾ ਵੈਰੀ ਹੋ ਗਏ, ਹੱਸਦੇ ਹੱਸਦੇ ਨਿੱਤ ਮਿਲਦੇ ਸਨ ਜੋ ਦਿਲਦਾਰਾਂ ਵਾਂਗੂ। ਵਸਦਾ ਰਹੇ ਪੰਜਾਬ ਸਾਡਾ ਜਿਹਦਾ ਇੱਕ ਇੱਕ ਵਾਸੀ, ਮੇਰੇ ਲਈ ਪੀਰਾਂ ਵਲੀਆਂ ਤੇ ਅਵਤਾਰਾਂ ਵਾਂਗੂ। ਜਦ ਵੀ ਆਵਨ ਸੱਜਣਾ ਲਈਏ ਹਰ ਵੇਲੇ ਹੀ ਸੰਧੂ, ਮਸਜਿਦ ਵਰਗੀ ਅੱਖ ਸਾਡੀ ਦਿਲ ਦਰਬਾਰਾਂ ਵਾਂਗੂ। ਜੀ ਸਰਦਾਰ ਜੀ, ਆਪਣੇ ਘਰ 'ਚ ਆ ਕੇ, ਆਪਣੇ ਵਿਹੜੇ 'ਚ ਆ ਕੇ ਕੈਸਾ ਲੱਗ ਰਿਹਾ? ਬੜੀ ਖੁਸ਼ੀ ਮਹਿਸੂਸ ਕਰ ਰਿਹਾ ਮੈਂ, ਧੰਨਵਾਦ ਕਰਦਾ ਮੈਂ ਸਾਂਝਾ ਵੇਲੇ ਜੀ ਦਾ ਅਤੇ ਆਵਾਸ ਲਸਾਰੀ ਜੀ ਦਾ, ਜਿਨ੍ਹਾਂ ਨੇ ਮਿਹਨਤ ਕਰਕੇ ਇੱਕ ਦਿਨ ਪੂਰਾ ਲਾ ਕੇ ਅਤੇ ਅੱਧੀ ਰਾਤ ਨੂੰ ਮੇਰੇ ਨਾਲ ਗੱਲ ਕਰਕੇ, ਕਿਉਂਕਿ ਕੈਨੇਡਾ ਦੇ ਵਿੱਚ ਰਾਤ ਹੁੰਦੀ ਸੀ, ਇਹਨਾਂ ਨੇ ਦਿਨੇ ਫੋਨ ਕਰਕੇ ਕੁਛ ਮੈਥੋਂ ਪੁੱਛਣਾ ਸੀ ਅਤੇ ਇਹਨਾਂ ਨੇ ਬੜੀ ਮਿਹਨਤ ਕੀਤੀ ਹੈ, ਮੈਂ ਬਹੁਤ ਇਹਨਾਂ ਦਾ ਤਾਬੇਦਾਰ। ਅੱਛਾ, ਮੈਨੂੰ ਅਸਲ ਦੇ ਅੰਦਰ ਇਹ ਪਤਾ ਨਹੀਂ ਸੀ ਹੈ ਕਿ ਇਹ ਕੈਨੇਡਾ ਤੋਂ ਗੱਲ ਕਰ ਰਹੇ ਨੇ, ਕਿਉਂਕਿ ਇਹਨਾਂ ਦਾ ਜਿਹੜਾ ਵਟਸਐਪ ਸੀ ਨਾ ਉਹ +91 ਸੀ, ਯਾਨੀ ਕਿ ਇੰਡੀਆ ਦਾ ਕੋਡ ਸੀ, ਅਤੇ ਮੈਂ ਆਖਿਆ ਵੀ ਇਹ ਚੜ੍ਹਦੇ ਪੰਜਾਬ ਤੋਂ ਗੱਲ ਕਰ ਰਹੇ ਨੇ, ਅਤੇ ਨਾ ਹੀ ਇਹਨਾਂ ਨੇ ਮੈਨੂੰ ਦੱਸਿਆ, ਅਤੇ ਮੈਂ ਉਸੇ ਹਿਸਾਬ ਨਾਲ ਇਹਨਾਂ ਨੂੰ ਜਦੋਂ ਪਹਿਲੇ ਮੇਰਾ ਚੱਕਰ ਲੱਗਾ ਇੱਥੇ, ਅਤੇ ਮੈਂ ਇਹਨਾਂ ਕੋਲ ਕੁਛ ਮਾਲੂਮਾਤ ਲੈਣੀ ਸੀ, ਅਤੇ ਮੈਂ ਇਹਨਾਂ ਨੂੰ ਫੋਨ ਕਰ ਦਿੱਤਾ ਉਦੋਂ 2 ਵਜੇ ਦਾ ਟਾਈਮ, ਅਤੇ ਇਹ ਕਹਿੰਦੇ ਜੀ ਮੇਰੇ ਕੋਲ ਰਾਤ ਦੇ 2 ਵਜੇ ਨੇ, ਅਤੇ ਉਦੋਂ ਇਹ ਗੱਲ ਖੁੱਲ੍ਹੀ ਕਿ ਇਹ ਕੈਨੇਡਾ ਤੋਂ ਨੇ, ਅਤੇ ਮੇਰੇ ਲਈ ਅਤੇ ਮੇਰੇ ਇੱਕ ਇੱਕ ਜਿਹੜਾ ਮੇਰੇ ਚੈਨਲ 'ਤੇ ਮੇਰੇ ਨਾਲ ਜੁੜਿਆ ਹੋਇਆ ਹੈ ਉਹ ਇੱਕ ਇੱਕ ਬੰਦਾ ਜਿਹੜਾ ਉਹ VIP ਹੈ, ਉਹ ਖਾ ਕੈਨੇਡਾ ਤੋਂ ਮੈਨੂੰ ਫੋਨ ਕਰੇ ਜਾਂ ਅਮੈਰੀਕਾ ਤੋਂ ਕਰੇ ਜਾਂ ਚੜ੍ਹਦੇ ਪੰਜਾਬ ਤੋਂ। ਅਤੇ ਸਰਦਾਰ ਜੀ, ਤੁਸੀਂ ਆਪਣੀ ਪਤੀ ਦਾ ਗੁਰਦੁਆਰਾ ਵੀ ਦੇਖ ਲਿਆ? ਹਾਂਜੀ। ਆਪਣੀਆਂ ਗਲੀਆਂ ਵੀ ਵੇਖ ਲਈਆਂ ਜੀ, ਅਤੇ ਆਪਣੇ ਘਰ ਦੇ ਵੀ ਦਰਸ਼ਨ ਹੋ ਗਏ, ਉਹ ਲੈ ਪਿਛਲੇ ਵੇਲੇ ਦੇ ਵਿੱਚ ਪਹੁੰਚੇ ਹੋ, ਉਹ ਕੋਈ ਜ਼ਿਹਨ ਵਿੱਚ ਆ ਰਿਹਾ ਨਕਸ਼ਾ ਕਿ ਮੇਰੇ ਜਿਹੜੇ ਭਾਈ ਇੱਥੇ ਪੈਦਾ ਹੋਏ ਸਨ ਉਹ ਇਹਨਾਂ ਹੀ ਗਲੀਆਂ 'ਚ ਫਿਰਦੇ ਹੋਣਗੇ, ਮੇਰੇ ਬਾਪੂ ਜੀ ਵੀ ਇਹਨਾਂ ਗਲੀਆਂ ਬਾਜ਼ਾਰਾਂ 'ਚ ਲੰਘਦੇ ਹੋਣਗੇ, ਅਤੇ ਇੱਥੋਂ ਹੀ ਲੰਘ ਕੇ ਪਰਾਂ ਆਪਣੀਆਂ ਪੈਲੀਆਂ 'ਤੇ ਜਾਣਾ, ਖੇਤਾਂ ਨੂੰ ਜਾਣਾ। ਬਿਲਕੁਲ। ਅਤੇ ਉਹ ਕੀ ਇਸ ਟਾਈਮ ਥੋੜ੍ਹਾ ਕੁ ਅਹਿਸਾਸ ਜਿਹੜਾ ਇਸ ਟਾਈਮ ਤੁਸੀਂ ਮਹਿਸੂਸ ਕਰ ਰਹੇ ਹੋ ਉਹ ਕੋਈ ਉਹ ਦੱਸੋ ਸਾਨੂੰ। ਦੇਖੋ ਜੀ, ਮੈਂ ਬਾਪੂ ਜੀ ਜੋ ਸਾਨੂੰ ਦੱਸਦੇ ਹੁੰਦੇ ਸੀ, ਰਾਜਾ ਡਾਂਗ ਦਾ ਹਾਲ, 12 ਪੱਤੀਆਂ ਸੀ ਇੱਥੇ ਜੀ, ਬੜਾ ਵੱਡਾ ਪਿੰਡ ਸੀ, ਜਿਵੇਂ ਆਮ ਕਹਾਵਤਾਂ ਵੀ ਉਹ ਦੱਸਦੇ ਹੁੰਦੇ ਸੀ ਵੀ ਐਡਾ ਵੱਡਾ ਪਿੰਡ ਸੀ, ਇੱਕ ਪੱਤੀ ਜੋ ਬਲਦ ਨਿਕਲ ਗਏ ਦੂਜੀ ਪੱਤੀ ਵਗਦੇ ਰਹੇ ਅਤੇ ਪਤਾ ਨਹੀਂ ਲੱਗਿਆ ਸੀ 12 ਸਾਲ। ਅੱਛਾ। ਇਸ ਤਰ੍ਹਾਂ ਹੋਰ ਉਹਨਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਇੱਥੋਂ ਦੀਆਂ, ਆਪਸ ਵਿੱਚ ਪਿਆਰ ਬੜਾ ਸੀ ਲੋਕਾਂ ਦਾ, ਬੜਾ ਇੱਕ ਦੂਜੇ ਨੂੰ ਪਿਆਰ ਕਰਦੇ ਸੀ ਆਂਢ ਗੁਆਂਢ। ਅਤੇ ਮੈਂ ਤਾਂ ਇਹ ਮਹਿਸੂਸ ਕਰਦਾ ਹਾਂ ਵੀ ਅਸੀਂ ਮੌਕਾ ਬੜਾ ਗਵਾ ਲਿਆ, ਜਦੋਂ ਸਾਡੇ ਬਾਪੂ ਜੀ ਅਤੇ ਮਾਤਾ ਜੀ ਜਿਉਂਦੇ ਸੀ, ਜਦੋਂ ਸਾਨੂੰ ਕਹਿੰਦੇ ਦੱਸਦੇ ਹੁੰਦੇ ਸੀ ਸਾਰੀਆਂ ਗੱਲਾਂ ਰਾਜਾ ਜੰਗ ਦੀਆਂ, ਅਸੀਂ ਉਸ ਟਾਈਮ ਕਿਉਂ ਨਾ ਬਣਾ ਲਿਆ ਪ੍ਰੋਗਰਾਮ, ਤਾਂ ਕਿ ਇੰਨੀ ਆਉਂਦੀ ਨਾ ਸਾਨੂੰ ਤਕਲੀਫ ਵੀ ਨਾ ਆਉਂਦੀ, ਹੋ ਸਕਦਾ ਅਸੀਂ ਬਜ਼ੁਰਗਾਂ ਨੂੰ ਵੀ ਲਿਆਉਂਦੇ ਨਾਲ, ਆਪਦਾ ਪਿੰਡ ਉਹ ਦਰਸ਼ਨ ਕਰਦੇ ਬੜੇ ਖੁਸ਼ ਹੋਣੇ ਸੀ ਅੱਜ। ਹੁਣ ਸਾਨੂੰ ਮਹਿਸੂਸ ਇਹ ਹੁੰਦਾ ਹੈ ਵੀ ਅਸੀਂ ਵਕਤ ਬਹੁਤ ਨਿਗਾ ਲਿਆ, ਜੇ ਅੱਜ ਤੋਂ ਪਹਿਲਾਂ ਆਏ ਹੁੰਦੇ ਤਾਂ ਸਾਨੂੰ ਜਿਵੇਂ ਆਵਾਸ ਲਸਾਰੀ ਜੀ ਨੇ ਮਿਹਨਤ ਕੀਤੀ ਆ, ਇਹਦੀ ਮਿਹਨਤ ਕਰਨ ਦੀ ਵੀ ਲੋੜ ਨਹੀਂ ਸੀ, ਕਿਉਂਕਿ ਉਸ ਟਾਈਮ ਇਹੋ ਜਿਹਾ ਹੀ ਹੁੰਦਾ ਵੀ ਬਜ਼ੁਰਗ ਅਤੇ ਮਾਤਾ ਜੀ ਦੱਸੀ ਜਾਂਦੇ, ਅਸੀਂ ਸੁਣੀ ਜਾਂਦੇ ਹਾਂ, ਕੋਈ ਕਾਗਜ਼ ਪੈਨਸਲ ਲੈ ਕੇ ਜੇ ਲਿਖਿਆ ਹੁੰਦਾ ਤਾਂ ਬਹੁਤ ਸੌਖਾ ਹੋ ਜਾਣਾ ਸੀ।
ਕਿਉਂਕਿ ਪੱਤੀਆਂ ਬਹੁਤ ਸੀ, ਸਾਨੂੰ ਪੱਤੀਆਂ ਦਾ ਵੀ ਭੁਲੇਖਾ ਪੈ ਗਿਆ। ਕਦੇ ਮੈਂ ਇਹਨੂੰ ਕਹਾਂ ਸਾਡੀ ਧਰਮੇ ਕੀ ਹੈ, ਦਰਗੇ ਕੀ ਹੈ, ਕੋਈ ਬੰਦਾ ਐਸਾ ਮਿਲਿਆ ਨਾ ਜਿਹੜਾ ਸਾਨੂੰ ਦੱਸੇ ਵੀ ਤੁਹਾਡੀ ਪੱਤੀ ਆਹ ਸੀ। ਪਰ ਇੱਥੇ ਆ ਕੇ ਲੋਕੇਸ਼ਨ ਦੇ ਮੁਤਾਬਕ ਜਿਵੇਂ ਨਿਸ਼ਾਨੀਆਂ ਸੀ ਮਾਤਾ ਜੀ ਦੱਸਦੇ ਹੁੰਦੇ ਸੀ ਉਹਦੇ ਮੁਤਾਬਕ ਮੈਂ ਲਸਾਰੀ ਜੀ ਨੂੰ ਦੱਸਿਆ, ਪਰ ਇਹਨਾਂ ਨੇ ਬੜੀ ਮਿਹਨਤ ਕਰਕੇ ਐਨ ਸਹੀ ਲੋਕੇਸ਼ਨ ਲੱਭ ਕੇ ਘਰ ਦੇ ਦਰਸ਼ਨ ਕਰਾਤੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਇਹ ਦੱਸਿਆ ਸੀ ਕਿ ਸਾਡੇ ਕਾਰ ਦੇ ਨਾਲ ਜੁੜਵਾਂ ਜਿਹੜਾ ਕਾਰ ਸੀ ਉਹ ਗਨੀਆਂ ਦਾ ਮਹਿਲ ਸੀ, ਅਤੇ ਉਸ ਤੋਂ ਬਾਅਦ ਸਾਡੇ ਕਾਰ ਦੇ ਬਿਲਕੁਲ ਸਾਹਮਣੇ ਮੁਰਾਦਾਂ ਬੀਬੀ ਸੀ, ਉਹਨਾਂ ਦੇ ਖਾਵਨ ਦਾ ਨਾਮ ਸੀ ਨਵਾਬਦੀਨ। ਅਤੇ ਲੇਕਿਨ ਇਹਨਾਂ ਨੇ ਦੱਸ ਦਿੱਤਾ ਕਿ ਖਾਵਨ ਦਾ ਨਾਮ ਸੀ ਨਵਾਬ ਖਾਂ। ਅੱਛਾ, ਉਹ ਹੁਣ ਜਦੋਂ ਖਾਂ ਜ਼ੇਨ 'ਚ ਆਏ ਤਾਂ ਬੰਦਾ ਇਹ ਸੋਚਦਾ ਹੈ ਕਿ ਸ਼ਾਇਦ ਇਹ ਕੋਈ ਪਠਾਨ ਫੈਮਿਲੀ ਹੋਏਗੀ ਜਾਂ ਰਾਜਪੂਤ ਫੈਮਿਲੀ ਹੋਣਗੇ ਖਾਂ ਫੈਮਿਲੀ, ਤਾਂ ਮੈਂ ਉਸ ਹਵਾਲੇ ਨਾਲ ਲੱਭਦਾ ਰਿਹਾ। ਲੇਕਿਨ ਉਹ ਨਵਾਬ ਖਾਂ ਨਹੀਂ, ਉਹਨਾਂ ਦਾ ਨਾਮ ਨਵਾਬਦੀਨ ਸੀ ਅਤੇ ਉਹ ਅਰਾਈ ਫੈਮਿਲੀ ਸੀ। ਹਾਂਜੀ, ਅਤੇ ਉਹ ਅਰਾਈਆਂ ਦਾ ਕਾਰ ਸੀ। ਖੈਰ, ਇਸ ਤਰ੍ਹਾਂ ਨਿਸ਼ਾਨੀਆਂ ਰਲਦੀਆਂ ਗਈਆਂ ਅਤੇ ਸ਼ੁਕਰ ਹੈ ਮਾਲਕ ਦਾ ਅਸੀਂ ਅਲਹਮਦੁਲਿਲਾ ਅੱਜ ਆਪਣੇ ਮਿਸ਼ਨ 'ਚ ਕਾਮਯਾਬ ਹੋਏ। ਅਤੇ ਹੁਣ ਜਿਹੜਾ ਇਹਨਾਂ ਦਾ ਘਰ ਹੈ ਜਿੱਥੇ ਇਹਨਾਂ ਦੇ ਪਰਿਵਾਰ ਨੇ, ਇਹਨਾਂ ਦੇ ਵੱਡਿਆਂ ਨੇ ਆਪਣਾ ਵੇਲਾ ਸਮਾਂ ਬਿਤਾਇਆ ਹੈ 47 ਤੋਂ ਪਹਿਲੇ, ਉਹ ਜਿਹੜੇ ਘਰ ਵਾਲੇ ਨੇ ਉਹਨਾਂ ਨੇ ਜ਼ੋਰ ਫੜ ਲਿਆ। ਉਹਨਾਂ ਕਿਹਾ ਜੀ ਅਸੀਂ ਤੁਹਾਨੂੰ ਖਾਣਾ ਛਕਣ ਤੋਂ ਬਗੈਰ ਜਾਣ ਨਹੀਂ ਦੇਣਾ। ਉਹ ਇਹਨਾਂ ਵਾਸਤੇ ਖਾਣਾ ਬਣਾ ਰਹੇ ਨੇ ਕਿ ਸਰਦਾਰ ਜੀ ਤੁਸੀਂ ਸਾਡੀ ਮਹਿਮਾਨ ਨਵਾਜ਼ੀ ਕਬੂਲ ਕਰੋ ਅਤੇ ਸਾਡੇ ਕੋਲ ਖਾਣਾ ਖਾ ਕੇ ਫਿਰ ਟੁਰ ਜਾਇਆ ਜੀ। ਮੈਂ ਬਹੁਤ ਧੰਨਵਾਦ ਹਾਂ ਜਿਹੜਾ ਇੱਥੇ ਜਿੰਨੇ ਲੋਕਾਂ ਨੇ ਪਿਆਰ ਕੀਤਾ। ਸਾਡੇ ਘਰੋਂ ਚਾਹ ਪੀਓ, ਸਾਡੇ ਘਰੋਂ ਕਈਆਂ ਦੀ ਧਰੀ ਤਰਾਈ ਚਾਹ ਵਿਚਾਰਨ ਦੀ ਰਹਿ ਗਈ, ਬੜੇ ਮਤਲਬ ਪਿਆਰ ਨਾਲ ਉਹਨਾਂ ਨੇ ਚਾਹ ਬਣਾਈ, ਕਦੇ ਉਸ ਕਰੇ ਉਸ ਕਰੇ ਸਰ, ਘਰ ਘਰ ਚਾਹਵਾਂ ਬਣਦੀਆਂ ਅਤੇ ਘਰ ਘਰ ਫੁਲਕੇ ਪੱਕਦੇ ਆ। ਅਖੀਰ ਨਾ ਚਾਹੁੰਦੇ ਹੋਏ ਵੀ ਅਸੀਂ ਵੀ ਸਾਨੂੰ ਇੰਨਾ ਪਿਆਰ ਦਿੱਤਾ ਇਸ ਘਰ ਨੇ, ਕਹਿੰਦੇ ਵੀ ਫੁਲਕਾ ਜ਼ਰੂਰ ਛੱਕ ਕੇ ਜਾਇਓ। ਇਸ ਕਰਕੇ ਅਸੀਂ ਇੱਥੋਂ ਹੁਣ ਫੁਲਕਾ ਛੱਕ ਕੇ ਬਾਹਰ ਅਸੀਂ ਸਤਿਗੁਰਾਂ ਦੇ ਜਿਹੜਾ ਸਥਾਨ ਹੈ ਉਹਦੇ ਦਰਸ਼ਨ ਕਰਾਂਗੇ। ਸਤਿਗੁਰਾਂ ਦੇ ਸਥਾਨ ਦੇ ਦਰਸ਼ਨ ਕਰਕੇ ਉਸ ਤੋਂ ਬਾਅਦ ਅਸੀਂ ਆਪਦੇ ਖੇਤ ਦੇ ਦਰਸ਼ਨ ਕਰਾਂਗੇ। ਖੇਤ ਦੇ ਦਰਸ਼ਨ ਕਰਕੇ ਫਿਰ ਅਸੀਂ ਇੱਥੋਂ ਜਾਵਾਂਗੇ। ਅਤੇ ਮੈਂ ਦੁਬਾਰਾ ਫਿਰ ਇਸ ਟੀਮ ਦਾ, ਸਾਂਝਾ ਟੀਮ ਦਾ ਬਹੁਤ ਮੈਂ ਮਸ਼ਕੂਰ ਹੂੰ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਸ ਤਰ੍ਹਾਂ ਸਾਡਾ ਬਜ਼ੁਰਗਾਂ ਦਾ ਘਰ ਦਿਖਾਇਆ ਜੀ। ਮਾਤਾ ਜੀ, ਆਪਣੇ ਸਹੁਰਿਆਂ ਦੇ ਪਿੰਡ ਦਾ ਫਿਰ ਲੰਗਰ ਚੱਖ ਲਿਆ? ਹਾਂਜੀ, ਸਵਾਦੀ ਸੀ, ਬਹੁਤ ਸਵਾਦ, ਬਹੁਤ ਵਧੀਆ ਬਣਿਆ, ਬਹੁਤ ਟੇਸਟੀ। ਪਾਣੀ ਗਰਮੀ ਦੇ ਸਾਰਿਆਂ ਨੂੰ ਜੀ। ਸਰਦਾਰ ਜੀ ਲੰਗਰ ਛਕ ਲਿਆ? ਹਾਂਜੀ ਹਾਂਜੀ, ਬੜਾ ਆਨੰਦ ਆਇਆ ਇਹ ਲੰਗਰ ਦੇ ਵਿੱਚ ਨਾ। ਹਾਂਜੀ, ਲੰਗਰ ਨਹੀਂ ਗਾ, ਇਹ ਪਿਆਰ ਦਾ ਲੰਗਰ ਸੀਗਾ ਜਿਹੜਾ ਕਿ ਇੰਨੀ ਖਿੱਚ ਨਾਲ ਤਿਆਰ ਕਰਕੇ ਸ਼ਿਕਾਇਆ ਸਾਨੂੰ, ਇਹ ਪਿਆਰ ਅਸੀਂ ਇਹਦਾ ਹਮੇਸ਼ਾ ਯਾਦ ਰੱਖਾਂਗੇ। ਬਿਲਕੁਲ, ਉਹਨਾਂ ਨੇ ਥੋੜ੍ਹੇ ਟਾਈਮ ਦੇ ਵਿੱਚ ਸਬਜ਼ੀ ਬਣਾਈ ਜੇ। ਹਾਂਜੀ, ਅਤੇ ਅਚਾਰ ਵੀ ਜੇ, ਅਤੇ ਦੇਸੀ ਘਿਓ ਵੀ ਰੱਖਿਆ ਜੇ। ਦੇਸੀ ਘਿਓ ਦਾ ਕੌਲਾ ਭਰਿਆ ਪਿਆ ਵੇ, ਜਿਹੜੇ ਬਜ਼ੁਰਗ ਪੀਂਦੇ ਹੁੰਦੇ ਨਾ ਪੀ ਕੇ ਅਤੇ ਨਹੀਂ ਕਰਦੇ ਹੁੰਦੇ ਜੀ। ਹਾਂਜੀ, ਉਹ ਅੱਜ ਦੇਸੀ ਘਿਓ ਫਿਰ ਨਾਲ ਜੰਗ ਦੇ ਵਿੱਚ ਕੌਲਾ ਭਰਿਆ ਪਿਆ। ਸਹੀ ਹੈ, ਚਲੋ ਉਹਨਾਂ ਨੇ ਕਿਹਾ ਸਾਡੇ ਪਿੰਡੋਂ ਤੁਸੀਂ ਫਿਰ ਇੱਕ ਵਾਰੀ ਭਲਵਾਨ ਬਣ ਕੇ ਜਾਓ। ਹਾਂ ਠੀਕ ਹੈ ਜੀ, ਬਿਲਕੁਲ ਜੀ, ਇਹਨਾਂ ਦਾ ਬਹੁਤ। ਸਰਦਾਰ ਜੀ, ਇਹ ਉਹ ਟੇਸ਼ਨ ਹੈ ਜਿਹੜਾ ਤੁਸੀਂ ਅੱਗੇ ਦੱਸਿਆ ਹੈ ਕਿ ਮੇਰੇ ਬਾਪੂ ਜੀ ਔਰ ਮਾਤਾ ਜੀ ਜਦੋਂ ਬੈਠਣ ਲੱਗੇ, ਜਾਣ ਲੱਗੇ, ਅਤੇ ਇੱਥੋਂ ਗੱਡੀ 'ਚ ਬੈਠੇ ਸੀ ਜਦੋਂ ਉਹਨਾਂ ਨੇ ਕਿਹਾ ਸੀ ਕਿ ਹੁਣ ਤੁਸੀਂ ਵਾਪਸ ਨਹੀਂ ਆਉਣਾ। ਆ ਬਜ਼ੁਰਗਾਂ ਨੂੰ ਕਿਹਾ ਸੀਗਾ ਸਟੇਸ਼ਨ ਮਾਸਟਰ ਨੇ ਵੀ ਤੁਸੀਂ ਵੀ ਨਾਲ ਚੜ੍ਹ ਜਾਓ। ਅੱਛਾ, ਇੱਕੋ ਹੀ ਆਉਣੀ ਹੈ, ਅੱਗੇ ਮਤਲਬ ਕੋਈ ਤੁਹਾਨੂੰ ਟਾਈਮ ਨਹੀਂ ਮਿਲਣਾ। ਬਜ਼ੁਰਗ ਵੀ ਨਾਲ ਚੜ੍ਹ ਗਏ ਸੀਗੇ। ਅੱਛਾ, ਇਹ ਸਾਡੇ ਇਸ ਸਟੇਸ਼ਨ ਦੇ ਨਾਲ ਅਖੀਰਲੀਆਂ ਯਾਦਾਂ ਬਜ਼ੁਰਗਾਂ ਦੀਆਂ ਜੁੜੀਆਂ ਸੀ, ਇਸ ਨੂੰ ਵੀ ਅਸੀਂ ਸਲਾਮ ਕਰਦੇ ਹਾਂ। ਭਾਵੇਂ ਮੂੰਹੋਂ ਨਾ ਕਹੀਏ ਪਰ ਵਿੱਚੋਂ ਵਿੱਚ ਹੀ, ਖੋਏ ਤੁਸੀਂ ਵੀ ਹੋ, ਖੋਏ ਅਸੀਂ ਵੀ ਹਾਂ।
इन आजादियां हथों बर्बाद होना, होए तुसी भी हो, होए असी भी हाँ। जागन वालियां रज के लुटे आए, सोए तुसी भी हो, सोए असी भी हाँ। लाली अखियां दी पई दस दिए, रोए तुसी भी हो, रोए असी भी हाँ। इस नाल अपने वीर अब्बास लाशारी नू इजाजत दियो, ते अपने प्यार दा इजहार कमेंटा राही ते वीडियो नू लाइक करके करया जे, ते चैनल नू सब्सक्राइब करना ना भुलिया जे। रब राखा।